हेलो एवरीवन, सत श्री अकाल सारिया नू। थोड़ा बहुत बहुत स्वागत है अज की क्लास। अज आप करने जा रहे हैं पंजाब स्कूल एजुकेशन बोर्ड की 5वीं क्लास की पंजाबी पुस्तक की किताब पहली भाषा ते उदा दूजा पाठ गतका। तो चलो अज आप इस चैप्टर दे विच गतके बारे सीखांगे। शुरू करते हैं। गतका पंजाबियों का एक जंगी हुनर है। ये राही विरोधी उत्ते वार करन अते रोकण का अभ्यास हुंदा है। छेवें गुरु हरगोबिंद साहिब जी के समय तो लैके महाराजा रणजीत सिंह के समय तक सैनिकां लई गतका सीखना जरूरी सी। जिवें जापान की खेड कराटे सुरक्षा वाली खेड गिनी जाती है, उवें पंजाबियों का गतका भी बचाव वाली खेड है। तो इत्थे दस्सिया गया है भी गतका जिहड़ा है वह एक जंगी हुनर है, यानी युद्ध दे विच जिहड़ा यूज होने वाला हुनर हुंदा है वह एक हुनर है। ते ये विरोधी दुश्मना दे अगेंस्ट यूज किया जाता है हमला रोकन ते हमला करन दे लिए। छेवीं पातशाही के समय तो लैके महाराजा रणजीत सिंह के समय तक सैनिकां लई गतका सीखना बहुत जरूरी सीगा, कंपलसरी सीगा। जिवें जापान दे विच कराटे जिहड़ी हैगी है वह उन्हां दी सुरक्षा दी गेम है, यानी अपने आप नूं राखी करन दी खेड हैगी है। वही पंजाबियों के लिए अपने बचाव के लिए खेडी जाण वाली जिहड़ी जंगी हुनर है वह गतका है। अगे गतका गदा युद्ध की सिक्ख्या का पहला पड़ा है। अजकल स्कूलों कॉलेजों और यूनिवर्सिटियों में गतका खेडन की सिखलाई दी जाती है। पंजाब स्कूल सिक्ख्या बोर्ड वालों करवाए जाते विद्यक मुकाबलों अधीन गतका खेड से मुंडिया और कुड़ियों के अलग अलग मुकाबले करवाए जाते हैं। तो इतने दसिया गया भी गतका एक गदा युद्ध यानी जेडे गुरज नाल कीता जाण वाला जिहड़ा युद्ध हुंदा है उहदी सिखलाई दा पहला स्टेप हैगा, पड़ा हैगा। ते अजकल स्कूलां दे विच कॉलेजां दे विच ते उस तों बाद यूनिवर्सिटी तक आपां इह कह सकदे हां गटका दी सिखलाई दित्ती जांदी। ईवन पंजाब स्कूल सिक्ख्या बोर्ड जिहड़ी हैगी है जिहदी आपां किताब पढ़ रहे हां उहनां वल्लों जिहड़े मुकाबले करवाए जांदे आ विद्यार्थियों लई उहदे विच वी गटका दी खेड जिहड़ी है उह जरूरी हो गई है मुंडिया लई ते कुड़ियां लई। ते इहे जिहड़ी खेड है अलग अलग करवाई जांदी है सारे लिंग लई, मुंडे लई अलग कुड़ी लई अलग। अगे चलते हैं अगला पैराग्राफ पढ़ते हैं। जिसने गदा युद्ध माहर बनना है वह पहला गतका खेडा सीखे। गतके की सिखलाई डंडे सोटियां तो शुरू होके तलवारा चलाउन तक है। ओलंपिक खेडा विच खेडी जाती खेड फेंसिंग गतके का ही सुधरिया रूप है। तो इतने दसिया गया है भी जिन्हें गदा युद्ध पहला सीखना है ओदे लई पहला या ओदे विच माहर बनना ओदे लई पहला जरूरी है कि वो बंदा गतका सीखे। ठीक है, ते गतके की जिहड़ी ट्रेनिंग है वो पहला डंडे सोटियां नाल दित्ती जांदी है, फिर ओदे बाद तुहाडे हाथ दे विच तलवार दित्ती जांदी है जो एक्चुअल विच गतके विच यूज हुंदी है। ते इवन ओलंपिक खेड दे विच खेडी जाण वाली जिहड़ी गेम हैगी है फेंसिंग, वो गतके दा ही रूप हैगा, आपां कह सकदे आ पॉलिश्ड रूप। गतके विच मुढले तौर ते साढ़े 3 हथ लंबा डंडा ते छोटी ढाल वरतों विच लियाई जाती है। डंडे उत्ते चम दा खोल चढ़िया हुंदा है। सज्जे हथ विच गतका ते खब्बे हथ विच फरी छोटी ढाल लैके दो जने आपो विच खेडते हैं। इत्थे दस्सिया गया है भी किस तरीके दे नाल गतका खेडिया जाता है। जिहड़ा गतका हैगा उहदे विच मुढले तौर ते आपां कह सकदे हां 3.5 हथ लंबा एक डंडा लेंदे आ ते एक छोटी ढाल यानी सहारा भी लिया जाता हैगा। ते डंडे उत्ते एक चम जिहड़ा है ओह खोल चढ़िया हुंदा है ओहदे उत्ते ताकि किसी नूं सट ना वजे। ठीक है, ते सज्जे हथ दे विच गतका फड़िया हुंदा है ते खब्बे हथ दे विच एक छोटी जी ढाल फड़ी हुंदी है जिहदे नाल आपां अगे जाके लड़दे हां। फारसी दा खुदका शब्द पंजाबियों दे मुंह चाड़ के गतका बनिया है। कुश्ती वांग इस खेड विच भी उस्तादी शिगिरदी चलती है। गतका उस्तादां दे अपने अखाड़े हुंदे हन। मापे अपने बच्चों नूं गतका सिखाउण लई उस्तादां कोल भेजदे हन। उस्ताद कुछ रस्मां पूरियां करके बच्चे नूं भुजंगी बनाउंदे हन। भुजंगियां नूं सिख्या दित्ती जांदी है कि उहनां ने चाल चलण नेक रखना है। बच्चे बजुर्ग औरत ते नितारने उत्ते वार नहीं करना सगों उन्हां दी ढाल बनना है। सादी ते शुद्ध खुराक खानी है, कोई नशा नहीं करना। ते इत्थे समझाया गया कि पारसी शब्द जिहड़ा सी
खुद का वो पंजाबियों के मुंह चढ़ गया सी ते उदे तो गतका शब्द बने हैं। ते जिवें कुश्ती हुंदी है अखाड़े दे विच ते उस दे विच उस्ताद ते शागिर्द हुंदे ने। उस्ताद यानी कि जिहड़ा सिखलाई दिंदा है ते शागिर्द आपां कह सकदे जिहड़ा सिखदा है सिखण वाला। ते जिवें अखाड़े विच सिखलाई देण वाला ते सिखण वाला हुंदा उवें गतके विच भी हुंदा है। गतका जिहड़ा है वो उस्ताद अपनी अखाड़े दे विच अखाड़े यानी अभ्यास करन दी जिहड़ी थां हुंदी है उत्थे सिखलाई दिंदे ने। ते पेरेंट्स जिहड़े ने मापे जिहड़े ने बच्चों नूं गतका सिखाउण दे लई उस्तादां दे कोल भेजदे ने। उस्ताद जिहड़े ने कुछ रस्मां पहलां पूरियां करदे ने ते बच्चे नूं भुजंगी बणाउंदे ने। भुजंगी कहण दा मतलब गतके दा एक स्टूडेंट, ठीक है, वह बनाते हैं। फिर गतके के जिहड़े स्टूडेंट ने उन्होंने सिखलाई दी जाती है, चाल चलन बारे दसिया जाता है भी वह नेक होना चाहिए, वधिया होना चाहिए, ते किसे नू नुकसान नहीं पहुँचाना चाहिए, बेशक बच्चे होन, बजुर्ग होन, औरतां होन या नेताने होन। नेताने यानी कमजोर जिन्हों आप कहें, ठीक है ना। एक तो चाल चलन यानी थोड़ा चरित्र कहो जिहा होना चाहिए वो बारे जानकारी दी जाती है। तो नाल दी नाल कहा जाता है भी किसी कमजोर नू नुकस नहीं पहुंचाना, सगों उन्हां दी ढाल बनना है, हिम्मत बनना है, ते नाल दी नाल सादगी अपनानी है, नशे नहीं करने, शुद्ध खुराक खानी है। खेत सिखलाई दे अमली दौर विच पहला जुस्से करवाए जा गरमाए जाते हैं। इन्हां लई डंड बैठकां ते अखाड़े द्वारे दौड़ा लाउण दा अभ्यास हुंदा है। फिर हथियारां नू नमस्कार करके हथियार हाथ विच फड़न, पैंतरा लैण, वार करन ते रोकण दे दा पेच सिखाए जाते हैं। मुकाबले इकले इकले दे भी हुंदे हन ते टोलियां विचकार भी हुंदे हन। ते इत्थे दस्सिया गया भी खेड सिखलाई तो शुरू होने तो पहला जिहड़ा जुस्से जुस्से यानी कि शरीर उसनों गरमाया जाता, जिवें वार्मिंग अप की जाती है, दे लई डंड बैठका उठक बैठक की जाती है। ते उस तो बाद भज्जिया जाता है ग्राउंड के आले दुआले, ये अभ्यास किया जाता है। फिर उस तो बाद हथियारां नूं तुसी नमस्कार करते हो, आशीर्वाद लेंदे हो, फिर फड़ते हो, फिर पैतरे अपनाउंदे हो, फिर वार करते हो, ते फिर दा पेच लाने यानी ढंग तरीके जिहड़े ने उह सिखाए जांदे ने। ते मुकाबले कल्ले कल्ले दे वी हुंदे ने ते टोलियां विच वी मुकाबले करवाए जांदे ने। पहला पहल आनंदपुर साहिब ते पौंटा साहिब गतके दे वड्डे केंद्र सन। होले मोहल्ले समय गतके दे वड्डिया पद्धर ते मुकाबले हुंदे सन। बीते समय विच इस खेड का एक फायदा यह सी कि चंगी खेड विखाउण वाले जवानों नू सीधा ही फौज विच भर्ती कर लिया जांदा सी। जरनैल हरी सिंह नलुआ एम ही महाराजा रणजीत सिंह की नजरी चढ़िया सी। ते इत्थे दस्सिया गया भी शुरुआती दिनों दे विच बहुत पहला आनंदपुर साहब ते पौंटा साहब इन्हां दे केंद्र हुंदे सी जिथे गतका सिखाया जांदा सी। होले मोहल्ले विच भी वड्डिया प्रदर्शन हुंदे सी, मुकाबले हुंदे सी, ते जिहड़े वधिया प्रदर्शन करदे सी उन्हां नूं फौज विच लै लिता जांदा सी, ठीक है। ते एवें ही जिहड़ी जरनैल हरी सिंह ने नलुआ वो महाराजा रणजीत सिंह दे नज़री चढ़े सी, यानी उन्होंने गतके विच ही उन्होंने देखिया सी ते फिर अपनी टीम विच शामिल किया सी। अगे अजकल कुछ स्कूलों कॉलेजों ते यूनिवर्सिटियां विच गतका खेडण दी सिखलाई दित्ती जांदी है। ਇਹ ਹੁਨਰ ਪਹਿਲਾਂ ਮਰਦਾਂ ਤੱਕ ਹੀ ਸੀਮਿਤ ਸੀ, ਹੁਣ ਔਰਤਾਂ ਵੀ ਇਸ ਵਿੱਚ ਭਾਗ ਲੈਣ ਲੱਗ ਪਈਆਂ ਹਨ। ਨਿਹੰਗ ਸਿੰਘਾਂ ਦੀ ਇਹ ਹਰਮਨ ਪਿਆਰੀ ਖੇਡ ਹੈ। ਇਹ ਖੇਡ ਹੁਣ ਨਗਰ ਕੀਰਤਨਾਂ ਅਤੇ ਖਾਸ ਖੇਡ ਸਮਾਗਮਾਂ ਵਿੱਚ ਹੀ ਖੇਡੀ ਜਾਂਦੀ ਹੈ। ਕਦੇ ਕਦੇ ਕੋਈ ਗਤਕਾ ਬਾਜ ਕਿਸੇ ਪੇਂਡੂ ਖੇਡ ਮੇਲੇ ਵਿੱਚ ਆਪਣੀ ਖੇਡ ਦੇ ਜ਼ੋਰ ਵਿਖਾ ਦਿੰਦਾ ਹੈ ਅਤੇ ਦਰਸ਼ਕ ਵਿਸਰ ਰਹੀ ਖੇਡ ਦਾ ਆਨੰਦ ਮਾਣ ਲੈਂਦੇ ਹਨ। ਅਤੇ ਇੱਥੇ ਦੱਸਿਆ ਗਿਆ ਵੀ ਅੱਜ ਕੱਲ੍ਹ ਸਕੂਲ ਹੋ ਗਏ, ਕਾਲਜ ਹੋ ਗਏ, ਯੂਨੀਵਰਸਿਟੀ ਹੋ ਗਏ, ਉੱਥੇ ਗੱਤਕੇ ਦੀ ਸਿਖਲਾਈ ਦਿੱਤੀ ਜਾਂਦੀ ਹੈ। ਜਿਵੇਂ ਆਪਾਂ ਪਹਿਲਾਂ ਪੜ੍ਹਿਆ, ਪਹਿਲਾਂ ਇਹ ਹੁਨਰ ਜਿਹੜਾ ਸੀ ਇਹ ਸੀਮਿਤ ਸੀ ਕੁਝ ਲੋਕਾਂ ਤੱਕ ਹੀ, ਜਿਵੇਂ ਆਪਾਂ ਕਹਿ ਸਕਦੇ ਹਾਂ ਮਰਦੀ ਖੇਡ ਸਕਦੇ ਸੀ, ਠੀਕ ਹੈ। ਹੁਣ ਔਰਤਾਂ ਵੀ ਇਸ ਵਿੱਚ ਭਾਗ ਲੈ ਸਕਦੀਆਂ ਸੀ। ਪਹਿਲਾਂ ਇਹ ਨਿਹੰਗ ਸਿੰਘ ਜਿਹੜੇ ਹੁੰਦੇ ਸੀ ਉਹਨਾਂ ਦੀ ਹਰਮਨ ਪਿਆਰੀ ਖੇਡ ਹੁੰਦੀ ਸੀ, ਹੁਣ ਵੀ ਹੈਗੀ ਹੈ, ਪਰ ਹੁਣ ਇਹ ਜ਼ਿਆਦਾਤਰ ਖੇਡ ਜਿਹੜੀ ਹੈ ਨਗਰ ਕੀਰਤਨਾਂ ਵਿੱਚ ਦੇਖਣ ਨੂੰ ਮਿਲਦੀ ਹੈ ਜਾਂ ਕੋਈ ਖਾਸ ਖੇਡ ਸਮਾਗਮ ਹੋ ਰਹੇ ਹੁੰਦੇ ਆ ਉਦੋਂ ਦੇਖਣ ਨੂੰ ਮਿਲਦੀ ਹੈ। ਕਦੇ ਕਦੇ ਇੱਦਾਂ ਹੁੰਦਾ ਕਿ ਕੋਈ ਗੱਤਕਾ ਬਾਜ ਕਿਸੇ ਪੇਂਡੂ ਮੇਲੇ ਦੇ ਵਿੱਚ ਜਾ ਕੇ ਆਪਣੀ ਖੇਡ ਦਾ ਜ਼ੋਰ ਜ਼ੋਰ ਕਹਿਣ ਦਾ ਮਤਲਬ ਹੁੰਦਾ ਹੈ, ਜਿਹੜਾ ਇੱਕ ਖੇਡ ਦਾ ਕਮਾਲ ਹੁੰਦਾ ਹੈ ਉਹ ਦਿਖਾ ਦਿੰਦਾ, ਜਿਸ ਦੇ ਨਾਲ ਇਹ ਵਿਸਰ ਰਹੀ ਗੁਆਚ ਰਹੀ ਜਿਹੜੀ ਖੇਡ ਹੈਗੀ ਹੈ ਇਹਦਾ ਬਾਕੀ ਲੋਕ ਵੀ ਜਿਹੜੇ ਹੈਗੇ ਨੇ ਉਹ ਆਨੰਦ ਲੈ ਲੈਂਦੇ ਨੇ। ਅੰਤ ਵਿੱਚ ਇਸ ਖੇਡ ਦਾ ਪਿਛੋਕੜ ਜਾਣਨਾ ਜ਼ਰੂਰੀ ਹੈ।
ਸਾਡੇ ਦੇਸ਼ ਵਿੱਚ ਪੰਜਾਬ ਦੀ ਭੂਗੋਲਿਕ ਸਥਿਤੀ ਖਾਸ ਸੀ। ਥਲ ਰਾਹੀਂ ਆਉਂਦੇ ਹਮਲਾਵਰ ਇੱਥੋਂ ਲੰਘਦੇ ਰਹੇ ਹਨ। ਇਸ ਕਾਰਨ ਆਤਮ ਸੁਰੱਖਿਆ ਹਰੇਕ ਦੀ ਲੋੜ ਬਣ ਗਈ। ਵਿਰੋਧੀ ਦਾ ਮੁਕਾਬਲਾ ਕਰਨ ਲਈ ਸਾਰਿਆਂ ਨੂੰ ਤਿਆਰ ਰਹਿਣਾ ਪੈਂਦਾ ਸੀ। ਗੱਤਕੇ ਦੀ ਖੇਡ ਇਸ ਲੋੜ ਵਿੱਚ ਹੀ ਪੈਦਾ ਹੋਈ ਹੈ। ਤੇ ਇੱਥੇ ਕੁਝ ਚੀਜ਼ਾਂ ਦੱਸੀਆਂ ਗਈਆਂ ਵੀ ਇਸ ਖੇਡ ਦਾ ਪਿਛੋਕੜ ਯਾਨੀ ਇਤਿਹਾਸ ਕੀ ਹੈਗਾ ਉਹ ਜਾਣਨਾ ਜ਼ਰੂਰੀ ਹੈ ਕਿ ਸਾਡੇ ਦੇਸ਼ ਵਿੱਚ ਜਿਹੜਾ ਪੰਜਾਬ ਹੈਗਾ ਉਹ ਭੂਗੋਲਿਕ ਯਾਨੀ ਧਰਤੀ ਦੇ ਉੱਤੇ ਜਿਹੜੀ ਉਹਦੀ ਪੋਜੀਸ਼ਨਿੰਗ ਹੈ, ਸਥਿਤੀ ਹੈਗੀ ਹੈ, ਉਸ ਹਿਸਾਬ ਦੇ ਨਾਲ ਉਹ ਇੱਕ ਖਾਸ ਥਾਂ ਤੇ ਹੈਗਾ। ਜਿਵੇਂ ਇਹ ਆਪਾਂ ਨਕਸ਼ਾ ਬਣਾਈਏ ਤਾਂ ਪੰਜਾਬ ਬਿਲਕੁਲ ਕਾਰਨਰ ਤੇ ਪੈਂਦਾ ਜਿਹਦੇ ਕਰਕੇ ਇਨਫਿਲਟ੍ਰੇਸ਼ਨ ਹੁੰਦੀ ਹੈ, ਲੋਕ ਬਾਹਰੋਂ ਆਉਂਦੇ ਨੇ, ਹੈ ਨਾ। ਥਲ ਯਾਨੀ ਜ਼ਮੀਨ ਰਾਹੀਂ ਜਿਹੜੇ ਆਉਂਦੇ ਨੇ ਹਮਲਾਵਰ ਉਹ ਇੱਥੋਂ ਦੀ ਲੰਘ ਕੇ ਭਾਰਤ ਨੂੰ ਐਂਟਰ ਕਰਦੇ ਨੇ, ਜਿਸ ਕਾਰਨ ਆਪਣੀ ਸੁਰੱਖਿਆ ਆਤਮ ਸੁਰੱਖਿਆ ਯਾਨੀ ਆਪਣੀ ਰੱਖਿਆ ਕਰਨ ਦੀ ਲੋੜ ਹੋ ਗਈ ਸੀ। ਵਿਰੋਧੀਆਂ ਦਾ ਮੁਕਾਬਲਾ ਕਰਨ ਲਈ ਤਿਆਰ ਰਹਿਣਾ ਪੈਂਦਾ ਸੀ ਤੇ ਗੱਤਕੇ ਦੀ ਖੇਡ ਦੀ ਜਿਹੜੀ ਜ਼ਰੂਰਤ ਹੈ ਉਸ ਵੇਲੇ ਸਭ ਤੋਂ ਜ਼ਿਆਦਾ ਸਮਝੀ ਗਈ ਸੀ ਕਿ ਗੱਤਕਾ ਸਿੱਖਣਾ ਬਹੁਤ ਜ਼ਰੂਰੀ ਹੈ ਤਾਂ ਕਿ ਤੁਸੀਂ ਆਪਣੀ ਰੱਖਿਆ ਕਰ ਸਕੋ। ਅੱਗੇ ਚੱਲਦੇ ਹਾਂ। ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਕਰਵਾਏ ਜਾਂਦੇ ਵਿਦਿਅਕ ਮੁਕਾਬਲਿਆਂ ਅਧੀਨ ਗੱਤਕੇ ਦੇ ਮੁੰਡਿਆਂ ਅਤੇ ਕੁੜੀਆਂ ਦੇ ਅਲੱਗ ਅਲੱਗ ਮੁਕਾਬਲੇ ਕਰਵਾਏ ਜਾਂਦੇ ਹਨ। ਅੱਗੇ ਇੱਥੇ ਔਖੇ ਸ਼ਬਦਾਂ ਦੇ ਅਰਥ ਦਿੱਤੇ ਹੋਏ ਨੇ, ਆਪਾਂ ਪਹਿਲਾਂ ਹੀ ਸਮਝ ਲਏ ਜੋ ਔਖੇ ਸ਼ਬਦ ਸੀ ਪਾਠ ਦੇ ਵਿੱਚ, ਹੁਣ ਕੁਝ ਹੋਰ ਯਾਦ ਰੱਖਣ ਯੋਗ ਜਿਹੜੀਆਂ ਗੱਲਾਂ ਨੇ ਉਹਨਾਂ ਨੂੰ ਪੜ੍ਹ ਲੈਂਦੇ ਆ। ਗੱਤਕੇ ਦੀ ਸ਼ੁਰੂਆਤ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਤੋਂ ਹੋਈ। ਪਹਿਲਾਂ ਸ਼੍ਰੀ ਅਨੰਦਪੁਰ ਸਾਹਿਬ ਅਤੇ ਪਾਉਂਟਾ ਸਾਹਿਬ ਗੱਤਕੇ ਦੇ ਵੱਡੇ ਕੇਂਦਰ ਸਨ। ਗੱਤਕਾ ਸਿੱਖਣ ਵਾਲੇ ਨੂੰ ਭੁਜੰਗੀ ਕਿਹਾ ਜਾਂਦਾ ਹੈ। ਗੱਤਕੇ ਦੀ ਲੋੜ ਆਤਮ ਸੁਰੱਖਿਆ ਕਾਰਨ ਹੋਂਦ ਵਿੱਚ ਆਈ। ਓਲੰਪਿਕ ਖੇਡਾਂ ਵਿੱਚ ਖੇਡੀ ਜਾਂਦੀ ਖੇਡ ਫੈਂਸਿੰਗ ਗੱਤਕੇ ਦਾ ਹੀ ਸੁਧਰਿਆ ਹੋਇਆ ਇੱਕ ਰੂਪ ਹੈ। ਅੱਗੇ ਹੈਗਾ ਜ਼ਬਾਨੀ ਅਭਿਆਸ ਕਰੋ, ਕੁਝ ਸਵਾਲ ਦਿੱਤੇ ਗਏ ਨੇ। ਇੱਥੇ ਪਹਿਲਾ ਸਵਾਲ ਸਾਨੂੰ ਦਿੱਤਾ ਗਿਆ, ਤੁਸੀਂ ਗੱਤਕਾ ਖੇਡਦਿਆਂ ਕਿਸ ਨੂੰ ਅਤੇ ਕਿੱਥੇ ਵੇਖਿਆ ਹੈ? ਇੱਥੇ ਮੈਂ ਉੱਤਰ ਦਿੱਤਾ, ਨਿਹੰਗ ਸਿੰਘਾਂ ਨੂੰ ਅਨੰਦਪੁਰ ਸਾਹਿਬ ਵਿੱਚ ਦੇਖਿਆ। ਦੂਜਾ ਸਵਾਲ ਹੈਗਾ, ਇਹ ਖੇਡ ਹੁਣ ਕਿਹੜੇ ਮੁਕਾਬਲਿਆਂ ਵਿੱਚ ਸ਼ਾਮਲ ਹਨ? ਉੱਤਰ, ਵਿਦਿਅਕ ਮੁਕਾਬਲਿਆਂ ਵਿੱਚ। ਤੀਜਾ, ਇਹ ਖੇਡ ਓਲੰਪਿਕ ਦੀ ਕਿਹੜੀ ਖੇਡ ਦਾ ਸੁਧਰਿਆ ਹੋਇਆ ਰੂਪ ਹੈ? ਉੱਤਰ, ਫੈਂਸਿੰਗ ਦਾ। ਚੌਥਾ, ਖੁਦਕਾ ਕਿਹੜੀ ਭਾਸ਼ਾ ਦਾ ਸ਼ਬਦ ਹੈ? ਉੱਤਰ, ਫਾਰਸੀ। ਅੱਗੇ ਪਾਠ ਦਾ ਅਭਿਆਸ ਹੈਗਾ, ਇੱਥੇ ਵੀ ਸਾਨੂੰ ਕੁਝ ਸਵਾਲ ਦਿੱਤੇ ਗਏ ਨੇ, ਹੇਠ ਲਿਖੇ ਪ੍ਰਸ਼ਨਾਂ ਦਾ ਉੱਤਰ ਦਿਓ। ਪਹਿਲਾ ਪ੍ਰਸ਼ਨ ਹੈਗਾ, ਗੱਤਕਾ ਖੇਡ ਹੋਂਦ ਵਿੱਚ ਕਿਉਂ ਆਈ ਅਤੇ ਇਹ ਕਿਸ ਕਿਸਮ ਦਾ ਹੁਨਰ ਹੈ? ਉੱਤਰ, ਗੱਤਕਾ ਖੇਡ ਪੰਜਾਬ ਦੀ ਭੂਗੋਲਿਕ ਸਥਿਤੀ ਕਾਰਨ ਹੋਂਦ ਵਿੱਚ ਆਈ। ਬਾਹਰੋਂ ਆਉਂਦੇ ਹਮਲਾਵਰ ਇਸ ਵਿੱਚੋਂ ਲੰਘਦੇ ਰਹੇ, ਉਹਨਾਂ ਦਾ ਟਾਕਰਾ ਕਰਨ ਲਈ ਆਤਮ ਸੁਰੱਖਿਆ ਇੱਕ ਲੋੜ ਬਣ ਗਈ ਜਿਸ ਨੇ ਇਸ ਖੇਡ ਨੂੰ ਜਨਮ ਦਿੱਤਾ। ਇਹ ਇੱਕ ਜੰਗੀ ਹੁਨਰ ਹੈ। ਅਗਲਾ ਦੂਜਾ ਪ੍ਰਸ਼ਨ, ਗੱਤਕਾ ਖੇਡਣ ਸਮੇਂ ਕਿਹੜੇ ਕਿਹੜੇ ਹਥਿਆਰ ਵਰਤੋਂ ਵਿੱਚ ਲਿਆਂਦੇ ਜਾਂਦੇ ਹਨ? ਇੱਥੇ ਉੱਤਰ ਦਿੱਤਾ ਹੈ, ਗੱਤਕਾ ਖੇਡਣ ਸਮੇਂ ਸਾਡੇ 3 ਹੱਥ ਲੰਬਾ ਇੱਕ ਡੰਡਾ ਤੇ ਛੋਟੀ ਟਾਲ ਵਰਤੋਂ ਵਿੱਚ ਲਿਆਂਦੀ ਜਾਂਦੀ ਹੈ। ਡੰਡੇ ਉੱਤੇ ਚੰਮ ਦਾ ਖੋਲ ਚੜਿਆ ਹੁੰਦਾ ਹੈ, ਸੱਜੇ ਹੱਥ ਵਿਚਕਾਰ ਅਤੇ ਖੱਬੇ ਹੱਥ ਵਿੱਚ ਛੋਟੀ ਟਾਲ ਫਰੀ ਨੂੰ ਫੜ ਕੇ ਵਿਰੋਧੀ ਧਿਰ ਨਾਲ ਗੱਤਕਾ ਨੂੰ ਖੇਡਿਆ ਜਾਂਦਾ ਹੈ। ਤੀਜਾ ਸਵਾਲ, ਗੱਤਕੇ ਦਾ ਉਸਤਾਦ ਗੱਤਕਾ ਸਿਖਾਉਣ ਤੋਂ ਪਹਿਲਾਂ ਸਿਖਿਆਰਥੀ ਨੂੰ ਕੀ ਸਿੱਖਿਆ ਦਿੰਦਾ ਹੈ? ਇਹਦਾ ਉੱਤਰ ਮੈਂ ਇੱਥੇ ਲਿਖਿਆ ਹੈਗਾ, ਜਿਵੇਂ ਆਪਾਂ ਪਾਠ ਦੇ ਵਿੱਚ ਵੀ ਪੜ੍ਹਿਆ ਇਸਦਾ ਉੱਤਰ। ਗੱਤਕਾ ਸਿਖਾਉਣ ਤੋਂ ਪਹਿਲਾਂ ਉਸਤਾਦ ਸਿਖਿਆਰਥੀ ਨੂੰ ਆਪਣੇ ਚਾਲ ਚੱਲਣ ਨੂੰ ਨੇਕ ਰੱਖਣ ਦੀ ਸਿੱਖਿਆ ਦਿੰਦਾ ਤੇ ਕਹਿੰਦਾ ਹੈ ਕਿ ਬੱਚੇ, ਬਜ਼ੁਰਗ, ਔਰਤ ਅਤੇ ਨਿਆਣੇ ਉੱਤੇ ਵਾਰ ਨਹੀਂ ਕਰਨਾ, ਸਗੋਂ ਉਹਨਾਂ ਦੀ ਢਾਲ ਬਣਨਾ ਹੈ। ਉਹ ਉਹਨਾਂ ਨੂੰ ਸਾਦੀ ਤੇ ਸ਼ੁੱਧ ਖੁਰਾਕ ਖਾਣ ਤੇ ਨਸ਼ਿਆਂ ਤੋਂ ਬਚਣ ਦੀ ਸਿੱਖਿਆ ਵੀ ਦਿੰਦਾ ਹੈ। ਅੱਗੇ ਚੱਲਦੇ ਹਾਂ। ਚੌਥਾ ਪ੍ਰਸ਼ਨ ਹੈਗਾ ਇੱਥੇ ਜਿਹੜਾ ਸਾਨੂੰ ਪੁੱਛਿਆ ਗਿਆ, ਗੱਤਕੇ ਦੇ ਅਖਾੜੇ ਵਿੱਚ ਜਾਣ ਤੋਂ ਪਹਿਲਾਂ ਖਿਡਾਰੀ ਕਿਸ ਤਰ੍ਹਾਂ ਦੀ ਤਿਆਰੀ ਕਰਦਾ ਹੈ? ਇਹਦਾ ਉੱਤਰ ਵੀ ਆਪਾਂ ਇੱਥੇ ਹੀ ਲਿਖਿਆ, ਇਹਨੂੰ ਪੜ੍ਹ ਲੈਂਦੇ ਹਾਂ ਕੀ ਉੱਤਰ ਹੈਗਾ।
ਗੱਤਕੇ ਦੇ ਅਖਾੜੇ ਵਿੱਚ ਜਾਣ ਤੋਂ ਪਹਿਲਾਂ ਖਿਡਾਰੀ ਆਪਣੇ ਸਰੀਰ ਨੂੰ ਗਰਮਾਉਂਦਾ ਹੈ, ਇਸ ਲਈ ਉਹ ਡੰਡ ਬੈਠਕਾਂ ਕੱਢਦਾ ਤੇ ਅਖਾੜੇ ਦੇ ਦੁਆਲੇ ਦੌੜਾਂ ਲਾਉਂਦਾ ਹੈ। ਫਿਰ ਉਹ ਹਥਿਆਰਾਂ ਨੂੰ ਨਮਸਕਾਰ ਕਰਕੇ ਹੱਥ ਵਿੱਚ ਫੜਦਾ ਤੇ ਗੱਤਕੇ ਦੇ ਅਖਾੜੇ ਵਿੱਚ ਆਉਂਦਾ ਹੈ। ਅੱਗੇ ਪੰਜਵਾਂ, ਗੱਤਕੇ ਦੀ ਖੇਡ ਦੇ ਮੁੱਖ ਕੇਂਦਰ ਕਿਹੜੇ ਹਨ? ਇਹਦਾ ਉੱਤਰ ਹੈਗਾ ਆਨੰਦਪੁਰ ਸਾਹਿਬ ਤੇ ਪਾਉਂਟਾ ਸਾਹਿਬ ਗੱਤਕੇ ਦੀ ਖੇਡ ਦੇ ਮੁੱਖ ਕੇਂਦਰ ਰਹੇ ਹਨ। ਛੇਵਾਂ ਪ੍ਰਸ਼ਨ, ਅੱਜ ਕੱਲ੍ਹ ਗੱਤਕੇ ਦੀ ਖੇਡ ਕਿੱਥੇ ਕਿੱਥੇ ਖੇਡੀ ਜਾਂਦੀ ਹੈ? ਉੱਤਰ, ਅੱਜ ਕੱਲ੍ਹ ਗੱਤਕੇ ਦੀ ਖੇਡ ਨਗਰ ਕੀਰਤਨਾਂ ਅਤੇ ਖਾਸ ਖੇਡ ਸਮਾਗਮਾਂ ਵਿੱਚ ਹੀ ਖੇਡੀ ਜਾਂਦੀ ਹੈ। ਕਦੇ ਕਦੇ ਕੋਈ ਗੱਤਕਾਬਾਜ਼ ਕਿਸੇ ਪੇਂਡੂ ਮੇਲੇ ਵਿੱਚ ਆਪਣੀ ਖੇਡ ਦੇ ਜ਼ੋਰ ਵਿਖਾ ਦਿੰਦਾ ਹੈ। ਉਂਝ ਇਹ ਨਿਹੰਗ ਸਿੰਘਾਂ ਦੀ ਹਰਮਨ ਪਿਆਰੀ ਖੇਡ ਹੈ। ਅੱਗੇ ਚੱਲਦੇ ਹਾਂ, ਠੀਕ ਸ਼ਬਦ ਚੁਣ ਕੇ ਖਾਲੀ ਥਾਵਾਂ ਭਰੋ। ਇੱਥੇ ਸ਼ਬਦ ਦਿੱਤੇ ਹੋਏ ਨੇ ਤੇ ਇਹਦਾ ਇੱਥੇ ਮੈਂ ਆਂਸਰ ਲਿਖਿਆ ਹੈ। ਜਿਵੇਂ ਪਹਿਲਾ ਹੈਗਾ, ਗੱਤਕਾ ਡੈਸ਼ ਦੀ ਸਿੱਖਿਆ ਦਾ ਪਹਿਲਾ ਪੜਾਅ ਹੈ। ਉੱਤਰ, ਗੱਤਕਾ ਗਦਾ ਯੁੱਧ ਦੀ ਸਿੱਖਿਆ ਦਾ ਪਹਿਲਾ ਪੜਾਅ ਹੈ। ਦੂਜਾ, ਕੁਸ਼ਤੀ ਵਾਂਗ ਇਸ ਖੇਡ ਵਿੱਚ ਵੀ ਉਸਤਾਦ ਦੀ ਸ਼ਾਗਿਰਦੀ ਚੱਲਦੀ ਹੈ। ਅਗਲਾ, ਉਸਤਾਦਾਂ ਦੇ ਆਪਣੇ ਅਖਾੜੇ ਹੁੰਦੇ ਹਨ। ਅਗਲਾ, ਉਸਤਾਦ ਕੁਝ ਰਸਮਾਂ ਕਰਕੇ ਬੱਚੇ ਨੂੰ ਭੁਜੰਗੀ ਬਣਾਉਂਦੇ ਹਨ। ਹਾਹਾ, ਹੁਣ ਔਰਤਾਂ ਵੀ ਇਸ ਵਿੱਚ ਭਾਗ ਲੈਣ ਲੱਗ ਪਈਆਂ ਹਨ। ਕੱਕਾ, ਨਿਹੰਗ ਸਿੰਘਾਂ ਦੀ ਇਹ ਹਰਮਨ ਪਿਆਰੀ ਖੇਡ ਹੈ। ਅੱਗੇ ਚੱਲਦੇ ਹਾਂ, ਅੱਗੇ ਕਿਹਾ, ਹੇਠ ਲਿਖੇ ਸ਼ਬਦਾਂ ਵਿੱਚੋਂ ਆਮ ਨਾਂਵ ਅਤੇ ਗੋਲੇ ਲਾਓ ਅਤੇ ਖਾਸ ਨਾਂਵ ਤੇ ਸਹੀ ਦਾ ਨਿਸ਼ਾਨ, ਯਾਨੀ ਏਦਾਂ ਤੇ ਆਮ ਨਾਂਵ ਤੇ ਸਰਕਲ। ਇੱਥੇ ਜਿਵੇਂ ਗੁਰੂ ਹਰਗੋਬਿੰਦ ਜੀ ਖਾਸ ਨਾਮ ਹੈਗਾ, ਉਵੇਂ ਹੀ ਜਪਾਨ ਖਾਸ ਨਾਮ, ਪੰਜਾਬ ਖਾਸ ਨਾਮ, ਜਰਨੈਲ ਹਰੀ ਸਿੰਘ ਨਲੂਆ ਖਾਸ ਨਾਮ, ਮਹਾਰਾਜਾ ਰਣਜੀਤ ਸਿੰਘ ਖਾਸ ਨਾਮ ਹੈ, ਅਨੰਦਪੁਰ ਸਾਹਿਬ ਖਾਸ ਨਾਮ ਹੈ, ਬਾਕੀ ਸਾਰੇ ਆਮ ਨਾਮ ਹੈਗੇ ਨੇ। ਜਿਵੇਂ ਸੈਨਿਕ ਆਮ ਨਾਮ ਹੈਗਾ, ਸਕੂਲ, ਮੁੰਡੇ, ਢਾਲ, ਕੁੜੀਆਂ, ਕਾਲਜ, ਬੱਚੇ, ਭੁਜੰਗੀ, ਯੂਨੀਵਰਸਿਟੀਆਂ, ਮਰਦ, ਇਹ ਸਾਰੇ ਕੀ ਹੈਗੇ ਨੇ? ਆਮ ਨਾਮ। ਅੱਗੇ ਚੱਲਦੇ ਹਾਂ, ਇੱਥੇ ਕਿਹਾ ਗਿਆ ਹੈ ਸ਼ਬਦ ਜੋੜ ਸ਼ੁੱਧ ਕਰਕੇ ਲਿਖੋ, ਤੇ ਇਹਦਾ ਜਵਾਬ ਮੈਂ ਇੱਥੇ ਲਿਖਿਆ। ਇੱਕ ਪਾਸੇ ਅਸ਼ੁੱਧ, ਦੂਜੇ ਪਾਸੇ ਸ਼ੁੱਧ ਕਰਕੇ ਉਹਨਾਂ ਨੂੰ ਲਿਖਿਆ। ਸਭ ਤੋਂ ਪਹਿਲਾ ਸ਼ਬਦ ਹੈਗਾ ਭੂਗੋਲਕ, ਭੂਗੋਲਿਕ ਹੁੰਦਾ ਹੈ, ਸਿਖਲਾਈ ਨੀ ਸਿਖਲਾਈ, ਓਲੰਪਕ ਉਲਨੀ ਓਲੰਪਿਕ, ਭੁਜੰਗੀ ਨੀ ਭੁਜੰਗੀ, ਯੂਨੀਵਰਸਿਟੀ ਏ ਸਪੈਲਿੰਗ ਹੁੰਦੇ ਨੇ, ਪਛੋਕੜ ਨੀ ਪਿਛੋਕੜ ਹੁੰਦਾ ਹੈ। ਅੱਗੇ ਗੱਤਕੇ ਬਾਰੇ ਲਿਖੋ, ਇੱਥੇ ਕਿਹਾ ਗਿਆ ਇੱਕ ਸਰਕਲ ਬਣਾਇਆ ਗਿਆ ਤੇ ਇੱਥੇ ਕਿਹਾ ਗਿਆ ਵੀ ਤੁਸੀਂ ਗੱਤਕੇ ਬਾਰੇ ਇੱਥੇ ਹੋਰ ਜਾਣਕਾਰੀ ਦਿਓ, ਤੇ ਮੈਂ ਇਹਦਾ ਜਵਾਬ ਮੈਂ ਤੁਹਾਨੂੰ ਦੇ ਦਿੰਦੀ ਹਾਂ ਵੀ ਹੋਰ ਗੱਤਕੇ ਬਾਰੇ ਕਿਹੜੀਆਂ ਕਿਹੜੀਆਂ ਚੀਜ਼ਾਂ ਨੇ ਜੋ ਮੇਰੇ ਦਿਮਾਗ 'ਚ ਆ ਰਹੀਆਂ ਨੇ। ਸਭ ਤੋਂ ਪਹਿਲਾਂ ਆਪਾਂ ਕਹਾਂਗੇ ਡੰਡਾ ਤੇ ਢਾਲ ਦੀ ਲੋੜ ਪੈਂਦੀ ਹੈ ਇਹਦੇ ਲਈ। ਉਸ ਤੋਂ ਬਾਅਦ ਇਹ ਇੱਕ ਜੰਗੀ ਹੁਨਰ ਹੈਗਾ, ਫਿਰ ਅਜੋਕਾ ਗੱਤਕਾ ਸ਼ਬਦ, ਉਸ ਤੋਂ ਬਾਅਦ ਆਪਾਂ ਕਹਿ ਸਕਦੇ ਹਾਂ ਗੱਤਕੇ ਦੇ ਮੁਕਾਬਲੇ ਹੁੰਦੇ ਨੇ, ਹਥਿਆਰ ਫੜਨਾ ਸਿਖਾਇਆ ਜਾਂਦਾ ਹੈ ਇਹਦੇ ਵਿੱਚ, ਤੇ ਇੱਕ ਹੋਰ ਚੀਜ਼ ਬਹੁਤ ਜ਼ਰੂਰੀ, ਉਸਤਾਦੀ ਸ਼ਗਿਰਦੀ ਇਹਦੇ ਵਿੱਚ ਚੱਲਦੀ ਹੈ। ਅੱਗੇ, ਕਿਸੇ ਸਮਾਗਮ ਵਿੱਚ ਵੇਖੀ ਗਈ ਗੱਤਕੇ ਦੀ ਖੇਡ ਬਾਰੇ ਕੁਝ ਸਤਰਾਂ ਲਿਖੋ, ਤੇ ਇਹਦਾ ਉੱਤਰ ਮੈਂ ਇੱਥੇ ਲਿਖਿਆ ਹੈ, ਗੱਤਕਾ ਪੰਜਾਬੀਆਂ ਦਾ ਇੱਕ ਜੰਗੀ ਹੁਨਰ ਹੈ। ਦੂਜਾ, ਅਸੀਂ ਧਾਰਮਿਕ ਸਮਾਗਮਾਂ ਵਿੱਚ ਨਿਹੰਗ ਸਿੰਘਾਂ ਨੂੰ ਗੱਤਕਾ ਖੇਡਦੇ ਦੇਖਦੇ ਹਾਂ। ਤੀਜਾ, ਉਹ ਢਾਲ ਅਤੇ ਇੱਕ ਲੰਮੀ ਡੰਡੇ ਦੀ ਮਦਦ ਨਾਲ ਗੱਤਕਾ ਖੇਡਦੇ ਹਨ। ਇਸ ਤੋਂ ਇਲਾਵਾ ਤਲਵਾਰਾਂ ਨਾਲ ਵੀ ਗੱਤਕਾ ਖੇਡਿਆ ਜਾਂਦਾ ਹੈ। ਅਸੀਂ ਗੁਰਪੁਰਬ ਤੇ ਛੋਟੇ ਛੋਟੇ ਬੱਚਿਆਂ ਨੂੰ ਗੱਤਕਾ ਖੇਡਦੇ ਦੇਖਿਆ ਹੈ। ਮੈਨੂੰ ਗੱਤਕਾ ਬਹੁਤ ਪਸੰਦ ਹੈ।
ਸੀ ਕਿ ਅੱਜ ਦੀ ਕਲਾਸ ਮੈਂ ਉਮੀਦ ਕਰਦੀ ਹਾਂ ਇਸ ਪਾਠ ਦੇ ਪ੍ਰਸ਼ਨ ਉੱਤਰ ਤੇ ਪਾਠ ਸਮਝ ਆ ਗਿਆ ਹੋਵੇਗਾ ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਓ ਆਪਾਂ ਫੇਰ ਮਿਲਾਂਗੇ ਟਿਲ ਦੈਨ ਟੇਕ ਕੇਅਰ ਬਾਏ ਬਾਏ